ਚੋਰੀ ਆ ਅਸੀਂ ਹੁਣ ਹੋਈਆਂ ਵਾ ਤਗੜੀਆਂ ਭੁੱਖਾਂ ਆ ਸਾਡਾ ਮੇਰੀ ਗੱਲ ਸੁਣ ਅੱਲਾ ਦੀ ਮਿਹਰਬਾਨੀ ਨਾਲ ਸਾਡਾ ਪਤਾ ਤੇਲ ਕਿਸ ਤਰ੍ਹਾਂ ਆਉਂਦਾ ਸੀ ਟਰਾਲਾ ਪਾ ਲਈਦਾ ਸੀ ਚੌਵੇਂ ਡਰਮ ਉੱਤੇ ਰੱਖੀਦੇ ਸੀ ਭਰਾ ਕੇ ਤੇ ਕੈਮ ਤਿੰਨੇ ਚੌਵੇਂ ਮਤਲਬ ਟੈਂਕੀ ਕਹਿ ਲਵੇ ਕੋ 1000 ਬਿਲਕੁਲ ਖਤਮ ਹੋ ਜਾਇਆ ਮੁੰਡੇ ਨੂੰ 6000 ਹੁੰਦਾ